ਸ਼੍ਰੀ ਅਕਾਲ ਪੰਜਾਬ ਭਾਰਤ ਤੇ ਅਮਰੀਕਾ ਦੀਆਂ ਇੰਗਲਿਸ਼ ਹਿੰਦੀ ਪੰਜਾਬੀ ਅਤੇ ਗੁਜਰਾਤੀ ਦੀਆਂ ਖਬਰਾਂ ਦੇ ਇੱਕਮਾਤਰ ਪੋਰਟਲ ਇੰਡੀਅਨ ਟਾਈਮਸ daily.com ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇਸ ਵਿੱਚ ਤੁਹਾਨੂੰ ਸਥਾਪਿਤ ਕਾਰੋਬਾਰਾਂ ਅਤੇ ਸਾਧਨਾਂ ਦੀ ਜਾਣਕਾਰੀ ਵੀ ਮਿਲੇਗੀ। ਮੇਰਾ ਨਾਮ ਰਮਨਦੀਪ ਕੌਰ ਹੈ ਅਤੇ ਅੱਜ ਦੀਆਂ ਮੁੱਖ ਖਬਰਾਂ ਨੇ। ਪੰਜਾਬ ਵਿੱਚ ਕਾਨੂੰਨ ਤੋੜਨ ਵਾਲੇ ਡੇਰਾ ਦੇ ਲੋਕਾਂ ਨੂੰ ਅਮਰਿੰਦਰ ਸਿੰਘ ਦੀ ਸਰਕਾਰ ਦੇ ਵੱਲੋਂ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਏਗਾ ਅਤੇ ਹਰਿਆਣਾ ਦੇ ਚੀਫ ਮਿਨਿਸਟਰ ਮਨੋਹਰ ਲਾਲ ਖੱਟਰ ਨੇ ਕਿਹਾ ਹੈ ਕਿ ਕਿਸੇ ਨੂੰ ਵੀ ਰਾਜ ਵਿੱਚ ਸ਼ਾਂਤੀ ਭੰਗ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਭਾਰਤ ਵਿੱਚ ਡੋਕਲਾਮ ਵਿੱਚ ਭਾਰਤ ਅਤੇ ਚੀਨ ਦੇ ਵਿੱਚ ਚੱਲ ਰਹੇ 75 ਦਿਨਾਂ ਦਾ ਤਣਾਅਪੂਰਨ ਗਤਿਰੋਧ ਖਤਮ ਹੋ ਗਿਆ ਹੈ ਅਤੇ ਡੇਰਾ ਸੱਚਾ ਸੌਦਾ ਪ੍ਰਮੁੱਖ ਨੂੰ ਬਲਾਤਕਾਰ ਅਤੇ ਅਪਰਾਧਿਕ ਧਮਕੀ ਦੇ ਲਈ 20 ਸਾਲ ਦੀ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। ਅਮਰੀਕਾ ਵਿੱਚ ਹਾਰਵੀ ਤੂਫਾਨ ਵਿੱਚ ਫਸੇ ਹਿਊਸਟਨ ਯੂਨੀਵਰਸਿਟੀ ਦੇ 200 ਭਾਰਤੀ ਵਿਦਿਆਰਥੀ ਸੁਰੱਖਿਅਤ ਹਨ ਅਤੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਲੋਕਲ ਪੁਲਿਸ ਦੇ ਲਈ ਦਿੱਤੇ ਜਾਣ ਵਾਲੇ ਕਈ ਸੈਨਿਕ ਉਪਕਰਨ ਦੀ ਲਿਮਿਟ ਹਟਾ ਦਿੱਤੀ ਹੈ। ਸਾਡੇ ਨਾਲ ਜੁੜੇ ਰਹੋ ਦੋਸਤੋ, ਅਸੀਂ ਪੰਜਾਬ, ਭਾਰਤ ਤੇ ਅਮਰੀਕਾ ਦੀਆਂ ਮਹੱਤਵਪੂਰਨ ਖਬਰਾਂ ਨਾਲ ਜਲਦੀ ਵਾਪਸ ਆਵਾਂਗੇ। ਇੰਡੀਅਨ ਟਾਈਮਸ ਡੇਲੀ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪੰਜਾਬ ਦੀਆਂ 10 ਮੁੱਖ ਖਬਰਾਂ ਹਨ। ਪੰਜਾਬ ਤੋਂ ਗਏ ਕਾਨੂੰਨ ਤੋੜਨ ਵਾਲੇ ਜੋ ਲੋਕ ਪੰਚਕੂਲਾ ਹਿੰਸਾ ਵਿੱਚ ਮਾਰੇ ਗਏ ਹਨ, ਉਹਨਾਂ ਨੂੰ ਅਮਰਿੰਦਰ ਸਿੰਘ ਦੀ ਸਰਕਾਰ ਵੱਲੋਂ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਵੇਗਾ। ਡੇਰਾ ਸੱਚਾ ਸੌਦਾ ਦੇ ਪ੍ਰਮੁੱਖ ਗੁਰਮੀਤ ਰਾਮ ਰਹੀਮ ਸਿੰਘ ਦੇ ਖਿਲਾਫ ਬਲਾਤਕਾਰ ਦੇ ਮਾਮਲੇ ਵਿੱਚ ਅਦਾਲਤ ਦੇ ਫੈਸਲੇ ਦੇ ਬਾਅਦ ਇਹ ਬਿਆਨ ਸਾਹਮਣੇ ਆਇਆ ਹੈ। ਡੇਰਾ ਦੇ ਪ੍ਰਮੁੱਖ ਗੁਰਮੀਤ ਰਾਮ ਰਹੀਮ ਸਿੰਘ ਨੂੰ ਬਲਾਤਕਾਰ ਦੇ ਮਾਮਲੇ ਵਿੱਚ 20 ਸਾਲ ਦੀ ਜੇਲ੍ਹ ਦੀ ਸਜ਼ਾ ਸੁਣਾਈ ਜਾਣ ਦੇ ਬਾਅਦ ਚੀਫ ਮਿਨਿਸਟਰ ਮਨੋਹਰ ਲਾਲ ਖੱਟਰ ਨੇ ਹਰਿਆਣਾ ਦੇ ਲੋਕਾਂ ਤੋਂ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਕੀਤੀ ਹੈ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਰਾਜ ਵਿੱਚ ਕਾਨੂੰਨ ਅਤੇ ਵਿਵਸਥਾ ਖਰਾਬ ਕਰਨ ਦੀ ਅਨੁਮਤੀ ਨਹੀਂ ਦਿੱਤੀ ਜਾਏਗੀ। ਪੰਜਾਬ ਸਰਕਾਰ ਰਾਜ ਦੇ ਯੁਵਾਵਾਂ ਨੂੰ ਪ੍ਰੇਰਿਤ ਕਰਨ ਦੇ ਲਈ ਖੇਲ, ਕਲਾ ਅਤੇ ਸੰਸਕ੍ਰਿਤੀ ਦੇ ਖੇਤਰ ਤੋਂ ਯੂਥ ਆਈਕਨਸ ਦਾ ਚੁਣਾਵ ਕਰਨ ਦੀ ਯੋਜਨਾ ਬਣਾ ਰਹੀ ਹੈ। ਰਾਜ ਦੀ ਇਸ ਨੀਤੀ ਦਾ ਉਦੇਸ਼ ਲੋਕਪ੍ਰਿਯ ਟੀਵੀ ਸ਼ੋਅ ਅਮੈਰੀਕਨ ਆਈਡਲ ਦੀ ਤਰਜ਼ ਉੱਤੇ ਆਧਾਰਿਤ ਹੋਵੇਗਾ, ਜਿਸ ਨਾਲ ਰਾਜ ਦੇ ਪ੍ਰਤਿਭਾਵਾਂ ਦੀ ਪਹਿਚਾਣ ਕੀਤੀ ਜਾਵੇਗੀ। ਪੰਜਾਬ ਵਿੱਚ ਮੋਟਰ ਵਾਹਨਾਂ ਉੱਤੇ ਹਾਈ ਸਿਕਿਉਰਿਟੀ ਰਜਿਸਟ੍ਰੇਸ਼ਨ ਪਲੇਟਸ ਲਗਾਉਣ ਦੀ ਕਵਾਇਦ ਫਿਰ ਤੋਂ ਸ਼ੁਰੂ ਕੀਤੀ ਜਾਏਗੀ। ਸਟੇਟ ਟ੍ਰਾਂਸਪੋਰਟ ਕਮਿਸ਼ਨਰ ਨੂੰ ਐਗਰੋ ਇੰਪਲੈਕਸ ਪ੍ਰਾਈਵੇਟ ਲਿਮਿਟਿਡ ਨੂੰ ਉਹਨਾਂ ਦਾ ਬਕਾਇਆ 1.95 ਕਰੋੜ ਰੁਪਏ ਦਾ ਭੁਗਤਾਨ ਕਰਨ ਦਾ ਨਿਰਦੇਸ਼ ਦੇ ਦਿੱਤਾ ਗਿਆ ਹੈ। ਰਾਜ ਸਰਕਾਰ ਦੁਆਰਾ 6 ਸਾਲ ਪਹਿਲਾਂ HSRP ਲਗਾਉਣ ਦੇ ਲਈ ਇਸ ਕੰਪਨੀ ਦੇ ਨਾਲ ਕਰਾਰ ਕੀਤਾ ਗਿਆ ਸੀ। ਸਿਹਤ ਮੰਤਰੀ ਅਨਿਲ ਵਿਜ ਤੋਂ ਅਨੁਰੋਧ ਕੀਤਾ ਗਿਆ ਹੈ ਕਿ ਹਰਿਆਣਾ ਦੀ ਸਾਰੀ ਐਂਬੂਲੈਂਸ ਵਿੱਚ ਫਰੰਟ ਵਿਊ ਰਿਕਾਰਡਿੰਗ ਕੈਮਰੇ ਲਗਾਏ ਜਾਣ। ਇਹ ਅਨੁਰੋਧ ਹਿਊਮਨ ਰਾਈਟਸ ਵੈਲਫੇਅਰ ਆਰਗੇਨਾਈਜੇਸ਼ਨ ਦੁਆਰਾ ਕੀਤਾ ਗਿਆ, ਕਿਉਂਕਿ ਹਾਲ ਹੀ ਵਿੱਚ ਇੱਕ ਘਟਨਾ ਹੋਈ ਸੀ ਜਿਸ ਵਿੱਚ ਫਤਿਹਾਬਾਦ ਵਿੱਚ ਇੱਕ ਐਂਬੂਲੈਂਸ ਨੂੰ ਰੋਕਿਆ ਗਿਆ ਸੀ ਜਿਸ ਵਿੱਚ ਇੱਕ ਦਿਲ ਦੇ ਮਰੀਜ਼ ਦੀ ਜਾਨ ਚਲੀ ਗਈ ਸੀ। ਸਦਰਨ ਇੰਗਲੈਂਡ ਵਿੱਚ ਇੱਕ 47 ਸਾਲਾਂ ਦੇ ਸਿੱਖ ਅਤੇ ਉਹਨਾਂ ਦੇ ਬੇਟੇ ਨੂੰ UK ਪੁਲਿਸ ਨੇ ਗਨ ਪੁਆਇੰਟ ਉੱਤੇ ਲੈ ਕੇ ਹੱਥਕੜੀ ਲਗਾ ਦਿੱਤੀ। ਕਿਸੇ ਨੇ ਗੋਲੀ ਚੱਲਣ ਦੀ ਆਵਾਜ਼ ਸੁਣ ਕੇ ਸ਼ਿਕਾਇਤ ਕੀਤੀ ਸੀ, ਬਾਅਦ ਵਿੱਚ ਪਤਾ ਚੱਲਿਆ ਅਸਲ ਵਿੱਚ ਉਸਦੀ ਕਾਰ ਦਾ ਟਾਇਰ ਫਟਿਆ ਸੀ। ਹਰਿਆਣਾ ਦੇ ਸਰਕਾਰੀ ਸਕੂਲਾਂ ਵਿੱਚ ਪ੍ਰਾਇਮਰੀ ਅਤੇ ਮਿਡਲ ਕਲਾਸ ਦੇ ਲਗਭਗ 80,000 ਛਾਤਰਾਂ ਨੂੰ ਸਰਕਾਰੀ ਯੋਜਨਾ ਦੇ ਤਹਿਤ ਮਿਲਣ ਵਾਲੇ ਬੈਗਸ ਅਤੇ ਸਟੇਸ਼ਨਰੀ ਅਜੇ ਤੱਕ ਨਹੀਂ ਮਿਲੀ ਹੈ, ਜਦਕਿ ਵਰਤਮਾਨ ਅਕੈਡਮਿਕ ਸੈਸ਼ਨ ਦੇ 5 ਮਹੀਨੇ ਬੀਤ ਚੁੱਕੇ ਹਨ। ਪੰਜਾਬ ਦੀ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਿਸ ਨੇ ਛਾਤਰਾਂ ਦੇ ਲਈ ਕਾਉਂਸਲਿੰਗ ਦੀ ਤਾਰੀਖ ਵਧਾ ਦਿੱਤੀ ਹੈ। ਰਾਜ ਦੇ ਮੈਡੀਕਲ ਅਤੇ ਡੈਂਟਲ ਕਾਲਜਾਂ ਵਿੱਚ 31 ਅਗਸਤ ਤੱਕ ਪ੍ਰਵੇਸ਼ ਪ੍ਰੋਸੀਜਰ ਪੂਰਾ ਨਾ ਹੋਣ ਦੇ ਕਾਰਨ ਇਹ ਕਦਮ ਚੁੱਕਿਆ ਗਿਆ ਸੀ। ਧੂਰੀ ਪੁਲਿਸ ਦੀਆਂ 2 ਟੀਮਾਂ ਨੇ 2 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਉਹਨਾਂ ਦੇ ਕਬਜ਼ੇ ਤੋਂ 500 ਗ੍ਰਾਮ ਅਫੀਮ ਜ਼ਬਤ ਕੀਤੀ ਹੈ। NDPS ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਜਾਂਚ ਚੱਲ ਰਹੀ ਹੈ। ਪੁਲਿਸ ਨੇ 12 ਟਨ ਖੈਰ ਲੱਕੜੀ ਨਾਲ ਲੱਦੇ ਇੱਕ ਟਰੱਕ ਨੂੰ ਜ਼ਬਤ ਕਰ ਲਿੱਤਾ ਹੈ। ਇਸ ਦੀ ਕੀਮਤ 11 ਲੱਖ ਰੁਪਏ ਹੈ। ਆਯੁਰਵੈਦਿਕ ਦਵਾਈਆਂ ਅਤੇ ਉਦਯੋਗਿਕ ਉਤਪਾਦਾਂ ਦੇ ਲਈ ਇਸਤੇਮਾਲ ਕੀਤੇ ਜਾਣ ਵਾਲੀ ਇਸ ਲੱਕੜੀ ਨੂੰ ਘੱਟ ਤੋਂ ਘੱਟ 2,000 ਰੁਪਏ ਪ੍ਰਤੀ ਕੁਇੰਟਲ ਦੇ ਦਾਮ ਉੱਤੇ ਵੇਚਿਆ ਜਾਂਦਾ ਹੈ। ਸਾਡੇ ਨਾਲ ਜੁੜੇ ਰਹੋ ਦੋਸਤੋ, ਅਸੀਂ ਭਾਰਤ ਅਤੇ ਅਮਰੀਕਾ ਦੀਆਂ ਮਹੱਤਵਪੂਰਨ ਖਬਰਾਂ ਦੇ ਨਾਲ ਜਲਦੀ ਵਾਪਸ ਆਵਾਂਗੇ। ਇੰਡੀਅਨ ਟਾਈਮਸ ਦੇ ਲਈ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇੰਡੀਆ ਦੀਆਂ 10 ਮੁੱਖ ਖਬਰਾਂ ਹਨ। ਸੋਮਵਾਰ ਨੂੰ ਭਾਰਤ ਅਤੇ ਚੀਨ ਦੇ ਵਿੱਚ ਡੋਕਲਾਮ ਦਾ 75 ਦਿਨਾਂ ਤੋਂ ਚੱਲ ਰਿਹਾ ਤਣਾਅ ਖਤਮ ਹੋ ਗਿਆ, ਜਦ ਦੋਨੋਂ ਪਕਸ਼ਾਂ ਨੇ ਭੂਟਾਨ ਦੇ ਕੋਲ ਵਿਵਾਦਸਪਦ ਟ੍ਰਾਈ ਜੰਕਸ਼ਨ ਤੋਂ ਆਪਣੀ ਸੈਨਾਵਾਂ ਨੂੰ ਹਟਾਉਣ ਵਿੱਚ ਸਹਿਮਤ ਹੋ ਗਏ। ਇਹ ਅਗਲੇ ਹਫ਼ਤੇ ਚੀਨ ਵਿੱਚ ਹੋਣ ਵਾਲੇ ਬ੍ਰਿਕਸ ਸੰਮੇਲਨ ਤੋਂ ਪਹਿਲਾਂ ਇੱਕ ਮਹੱਤਵਪੂਰਨ ਕਦਮ ਹੈ, ਜਿੱਥੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇ ਹਿੱਸਾ ਲੈਣ ਦੀ ਵੀ ਸੰਭਾਵਨਾ ਹੈ। ਡੇਰਾ ਸੱਚਾ ਸੌਦਾ ਦੇ ਮੁਖੀਆਂ ਨੂੰ ਬਲਾਤਕਾਰ ਅਤੇ ਅਪਰਾਧਿਕ ਧਮਕੀਆਂ ਦੇ ਲਈ 30 ਲੱਖ ਦਾ ਜੁਰਮਾਨਾ ਅਤੇ 20 ਸਾਲ ਦੀ ਸਜ਼ਾ ਸੁਣਾਈ ਗਈ ਹੈ। ਅਦਾਲਤ ਨੇ ਉਹਨਾਂ ਦੇ ਆਚਰਣ ਨੂੰ ਜੰਗਲੀ ਜਾਨਵਰ ਵਰਗਾ ਦੱਸਿਆ। ਉਹਨਾਂ ਨੂੰ ਦੋਸ਼ੀ ਕਰਾਰ ਦਿੱਤੇ ਜਾਣ ਉੱਤੇ ਉਹਨਾਂ ਦੇ ਅਨੁਆਈਆਂ ਨੇ ਬੜੇ ਪੈਮਾਨੇ ਉੱਤੇ ਹਿੰਸਾ ਦੀ, ਜਿਸ ਵਿੱਚ 38 ਲੋਕ ਮਾਰੇ ਗਏ ਅਤੇ 264 ਘਾਇਲ ਹੋ ਗਏ। ਉਹ ਇਸ ਫੈਸਲੇ ਦੇ ਖਿਲਾਫ ਉੱਚੀ ਅਦਾਲਤ ਵਿੱਚ ਜਾਣਗੇ। ਜਸਟਿਸ ਦੀਪਕ ਮਿਸ਼ਰਾ ਨੇ ਜਗਜੀਤ ਸਿੰਘ ਖੇਹਰ ਦੀ ਜਗ੍ਹਾ ਲੈਂਦੇ ਹੋਏ 45ਵੇਂ ਚੀਫ ਜਸਟਿਸ ਆਫ ਇੰਡੀਆ ਦੇ ਰੂਪ ਵਿੱਚ ਸ਼ਪਥ ਲਿੱਤੀ। ਰਾਸ਼ਟਰਪਤੀ ਭਵਨ ਦੇ ਦਰਬਾਰ ਹਾਲ ਵਿੱਚ ਇੱਕ ਛੋਟੇ ਸਮਾਰੋਹ ਵਿੱਚ ਰਾਸ਼ਟਰਪਤੀ ਰਾਮਨਾਥ ਕੋਵਿੰਦ ਨੇ ਮਿਸ਼ਰਾ ਨੂੰ ਸ਼ਪਥ ਦਿਲਾਈ। ਵਿਧਾਨ ਸਭਾ ਚੁਣਾਵਾਂ ਵਿੱਚ ਸੱਤਾਰੂੜ ਪਾਰਟੀਆਂ ਨੇ ਜਿੱਤ ਹਾਸਲ ਕੀਤੀ ਹੈ। BJP ਨੇ ਗੋਆ ਵਿੱਚ ਦੋਨੋਂ ਸੀਟਾਂ ਜਿੱਤ ਲਿੱਤੀਆਂ ਅਤੇ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਬਵਾਨਾ ਸੀਟ ਉੱਤੇ BJP ਨੂੰ ਬੜੇ ਅੰਤਰ ਨਾਲ ਹਰਾ ਕੇ ਆਪਣਾ ਕਬਜ਼ਾ ਕਾਇਮ ਰੱਖਿਆ। ਆਂਧਰਾ ਪ੍ਰਦੇਸ਼ ਵਿੱਚ TDP ਨੇ YSR ਕਾਂਗਰਸ ਤੋਂ ਨਾਮਦਿਆਲ ਸੀਟ ਖੋਹ ਲਿੱਤੀ।
ਮੁੰਬਈ ਹਾਈ ਕੋਰਟ ਨੇ ਮਹਾਰਾਸ਼ਟਰ ਸਰਕਾਰ ਨੂੰ 155 ਸਾਲ ਪੁਰਾਣੇ ਸੰਸਥਾਨ ਨੂੰ ਅਤੇ ਚੀਫ ਜਸਟਿਸ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਨ ਉੱਤੇ ਕਾਫੀ ਖਰੀ ਖੋਟੀ ਸੁਣਾਈ। ਪਿਛਲੇ ਹਫਤੇ ਸਰਕਾਰ ਨੇ ਜਸਟਿਸ ਓਕਾ ਦੀ ਅਗਵਾਈ ਵਾਲੀ ਇੱਕ ਡਿਵੀਜ਼ਨ ਬੈਂਚ ਦੁਆਰਾ ਮੁੰਬਈ ਦੇ ਸਾਊਂਡ ਪੋਲਿਊਸ਼ਨ ਦੇ ਮੁੱਦੇ ਉੱਤੇ ਉਹਨਾਂ ਦੇ ਖਿਲਾਫ ਪਕਸ਼ਪਾਤ ਕਰਨ ਦਾ ਗੰਭੀਰ ਆਰੋਪ ਲਗਾਇਆ ਸੀ। ਗੋਰਖਾਲੈਂਡ ਮੂਵਮੈਂਟ ਕੋਆਰਡੀਨੇਸ਼ਨ ਕਮੇਟੀ ਨੇ ਪੱਛਮੀ ਬੰਗਾਲ ਸਰਕਾਰ ਉੱਤੇ ਆਰੋਪ ਲਗਾਇਆ ਹੈ ਕਿ ਉਹ ਪਹਾੜੀ ਜ਼ਿਲ੍ਹੇ ਵਿੱਚ ਚੱਲ ਰਹੀ ਅਸ਼ਾਂਤੀ ਉੱਤੇ ਬਾਤਚੀਤ ਕਰਨ ਦੇ ਲਈ ਕੁਝ ਚੁਣਿੰਦਾ ਲੋਕਾਂ ਨੂੰ ਬੁਲਾ ਕੇ ਉੱਥੇ ਦੀਆਂ ਪਾਰਟੀਆਂ ਵਿੱਚ ਮਤਭੇਦ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। GGM ਦੁਆਰਾ ਅੱਡ ਗੋਰਖਾਲੈਂਡ ਦੀ ਮੰਗ ਦੀ ਵਜ੍ਹਾ ਤੋਂ 12 ਜੂਨ ਤੋਂ ਉੱਥੇ ਆਮ ਜੀਵਨ ਬਾਧਿਤ ਹੈ। NIA ਨੇ ਹੁਰੀਅਤ ਦੇ ਮੁਖੀਆ ਸੈਯਦ ਅਲੀ ਸ਼ਾਹ ਗਿਲਾਨੀ ਦੇ ਮੁੰਡੇ ਨਈਮ ਅਤੇ ਨਸੀਮ ਗਿਲਾਨੀ ਤੋਂ 9 ਘੰਟਿਆਂ ਤੱਕ ਪੁੱਛਗਿੱਛ ਕੀਤੀ। ਇਹ ਪੁੱਛਗਿੱਛ ਕਸ਼ਮੀਰ ਘਾਟੀ ਵਿੱਚ ਹਿੰਸਾ ਫੈਲਾਉਣ ਦੇ ਲਈ ਪਾਕਿਸਤਾਨ ਸਥਿਤ ਆਤੰਕੀ ਸੰਗਠਨਾਂ ਦੁਆਰਾ ਪੈਸੇ ਭੇਜਣ ਦੇ ਮਾਮਲੇ ਦੀ ਚੱਲ ਰਹੀ ਜਾਂਚ ਦੇ ਸੰਦਰਭ ਵਿੱਚ ਕੀਤੀ ਗਈ ਹੈ। NHRC ਨੇ ਜਮਸ਼ੇਦਪੁਰ ਦੇ ਸਰਕਾਰੀ ਮੈਡੀਕਲ ਕਾਲਜ ਵਿੱਚ 30 ਦਿਨਾਂ ਵਿੱਚ 52 ਬੱਚਿਆਂ ਦੇ ਮਰਨ ਦੀ ਖਬਰ ਉੱਤੇ ਝਾਰਖੰਡ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਆਯੋਗ ਨੇ ਕਿਹਾ ਕਿ ਇੰਨੀ ਵੱਡੀ ਸੰਖਿਆ ਵਿੱਚ ਬੱਚਿਆਂ ਅਤੇ ਨਵਜਾਤਾਂ ਦੀ ਮ੍ਰਿਤਿਊ ਬਹੁਤ ਹੀ ਚਿੰਤਾ ਦਾ ਵਿਸ਼ੇ ਹੈ। ਗਲੋਬਲ ਡਿਫੈਂਸ ਇਕਿਉਪਮੈਂਟ ਮੇਜਰ ਬੋਇੰਗ ਨੇ ਕਿਹਾ ਹੈ ਕਿ ਉਹਨਾਂ ਦਾ FA-18 ਸੁਪਰ ਹੌਰਨੈਟ ਫਾਈਟਰ ਏਅਰਕ੍ਰਾਫਟ ਭਾਰਤ ਦੇ ਮੌਜੂਦਾ ਨੇਵਲ ਕੈਰੀਅਰ ਪਲੇਟਫਾਰਮ ਦੇ ਲਈ ਉਪਯੁਕਤ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਦੇ ਮੇਕ ਇਨ ਇੰਡੀਆ ਪਹਿਲ ਦੇ ਤਹਿਤ ਇਸ ਦਾ ਨਿਰਮਾਣ ਦੇਸ਼ ਵਿੱਚ ਹੀ ਕੀਤਾ ਜਾ ਸਕਦਾ ਹੈ। ਫਿਲਮਕਾਰ ਅਲੀ ਅਬਾਸ ਜ਼ਫਰ ਨੇ ਕਿਹਾ ਕਿ ਟਾਈਗਰ ਜ਼ਿੰਦਾ ਹੈ ਦੇ ਕਲਾਈਮੈਕਸ ਵਿੱਚ ਕਾਫੀ ਜ਼ੋਰਦਾਰ ਐਕਸ਼ਨ ਹੋਵੇਗਾ, ਜਿਸ ਵਿੱਚ ਕਰੀਬ 10,000 ਖਾਲੀ ਗੋਲੀਆਂ ਚਲਾਈਆਂ ਜਾਣਗੀਆਂ। ਮੇਕਰਸ ਨੇ ਸਲਮਾਨ ਖਾਨ ਅਤੇ ਕਟਰੀਨਾ ਕੈਫ ਅਭਿਨੀਤ ਇਸ ਫਿਲਮ ਨੂੰ ਰਿਲੀਜ਼ ਕਰਨ ਲਈ 2017 ਦੇ ਕ੍ਰਿਸਮਸ ਦਾ ਵਕਤ ਨਿਰਧਾਰਿਤ ਕੀਤਾ ਹੈ। ਸਾਡੇ ਨਾਲ ਜੁੜੇ ਰਹੋ ਦੋਸਤੋ, ਅਸੀਂ ਅਮਰੀਕਾ ਦੀਆਂ ਮਹੱਤਵਪੂਰਨ ਖਬਰਾਂ ਦੇ ਨਾਲ ਜਲਦੀ ਵਾਪਸ ਆਵਾਂਗੇ। ਇੰਡੀਅਨ ਟਾਈਮਜ਼ daily.com ਤੇ ਤੁਹਾਡਾ ਸਾਰਾ ਦਾ ਫੇਰ ਤੋਂ ਸਵਾਗਤ ਹੈ। ਅਮਰੀਕਾ ਦੀਆਂ 10 ਮੁੱਖ ਖਬਰਾਂ ਹਨ। ਹਿਊਸਟਨ ਯੂਨੀਵਰਸਿਟੀ ਦੇ ਕਰੀਬ 200 ਭਾਰਤੀ ਵਿਦਿਆਰਥੀ ਜੋ ਟ੍ਰੋਪੀਕਲ ਸਟੋਰਮ ਹਾਰਵੀ ਦੇ ਕਾਰਨ ਆਈ ਬਾੜ ਦੇ ਪਾਣੀ ਵਿੱਚ ਫਸੇ ਹੋਏ ਹਨ, ਬਿਲਕੁਲ ਸੁਰੱਖਿਅਤ ਹਨ। ਹਿਊਸਟਨ ਵਿੱਚ ਇੰਡੀਅਨ ਕੌਂਸਲ ਜਨਰਲ ਅਨੁਪਮ ਰੇ ਨੇ ਟਵਿੱਟਰ ਉੱਤੇ ਉੱਥੋਂ ਦੀ ਪੁਲਿਸ ਨੂੰ ਧੰਨਵਾਦ ਦਿੱਤਾ ਹੈ ਜੋ ਉਹਨਾਂ ਨੂੰ ਬਚਾਉਣ ਦੇ ਲਈ ਬਹੁਤ ਪ੍ਰਯਾਸ ਕਰ ਰਹੀ ਹੈ। ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਐਗਜ਼ੀਕਿਊਟਿਵ ਆਰਡਰ ਉੱਤੇ ਹਸਤਾਖਰ ਕੀਤੇ ਹਨ ਤਾਂ ਕਿ ਲੋਕਲ ਪੁਲਿਸ ਡਿਪਾਰਟਮੈਂਟ ਨੂੰ ਕਈ ਸੈਨਿਕ ਉਪਕਰਨ ਦਿੱਤੇ ਜਾਣ ਦੀ ਲਿਮਿਟ ਸਮਾਪਤ ਕੀਤੀ ਜਾ ਸਕੇ, ਜਿਸ ਵਿੱਚ ਉਸ ਸ਼ਮਤਾ ਵਾਲੇ ਹਥਿਆਰ ਅਤੇ ਗ੍ਰੀਨੇਡ ਲਾਂਚਰ ਵੀ ਸ਼ਾਮਿਲ ਹਨ। ਇਸ ਨਿਰਦੇਸ਼ ਦੇ ਬਾਅਦ 2 ਸਾਲ ਪਹਿਲਾਂ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਦੁਆਰਾ ਲਗਾਏ ਗਏ ਪ੍ਰਤੀਬੰਧਾਂ ਨੂੰ ਹਟਾ ਦਿੱਤਾ ਜਾਏਗਾ। ਮੇਨ ਗਵਰਨਰ ਪੌਲ ਲਪੇਜ ਨੇ ਕੈਨੇਡੀਅਨਸ ਨੂੰ ਯਕੀਨ ਦਿਲਾਇਆ ਹੈ ਕਿ ਟਰੰਪ ਦੋਨੋਂ ਦੇਸ਼ਾਂ ਦੇ ਵਿੱਚ ਫ੍ਰੀ ਟ੍ਰੇਡ ਵਿੱਚ ਵਿਸ਼ਵਾਸ ਕਰਦੇ ਹਨ। ਪੌਲ ਨੇ ਕਿਹਾ ਕਿ ਅਜਿਹਾ ਪਹਿਲੀ ਵਾਰ ਹੋਇਆ ਜਦ ਟਰੰਪ ਨੇ ਬਾਤਚੀਤ ਵਿੱਚ ਕੈਨੇਡਾ ਦੀ ਭੂਮਿਕਾ ਦੇ ਬਾਰੇ ਸ਼ਿਕਾਇਤ ਕੀਤੀ ਹੈ, ਕਿਉਂਕਿ ਇਹ ਵਨ ਸਾਈਡਿਡ ਡੀਲ ਹੈ ਅਤੇ ਅਮਰੀਕਾ ਦੇ ਲਈ ਅਨਫੇਅਰ ਹੈ। ਹਾਰਵੀ ਤੂਫਾਨ ਦੇ ਮੱਦੇਨਜ਼ਰ ਚੱਲ ਰਹੇ ਆਪਾਤਕਾਲੀਨ ਸਹਾਇਤਾ ਦੇ ਕੰਮ ਦਾ ਜਾਇਜ਼ਾ ਲੈਣ ਰਾਸ਼ਟਰਪਤੀ ਡੋਨਲਡ ਟਰੰਪ ਮੰਗਲਵਾਰ ਨੂੰ ਆਪਣੀ ਪਤਨੀ ਮੈਲੀਨੀਆ ਦੇ ਨਾਲ ਕਾਰਪਸ ਕ੍ਰਿਸਟੀ ਦੀ ਯਾਤਰਾ ਉੱਤੇ ਜਾਣਗੇ। ਟਰੰਪ ਨੇ ਤੂਫਾਨ ਦੇ ਕਾਰਨ ਬੇਘਰ ਹੋਏ ਹਜ਼ਾਰਾਂ ਲੋਕਾਂ ਦੀ ਸਹਾਇਤਾ ਕਰਨ ਉੱਤੇ ਲੋਕਲ ਅਤੇ ਸਟੇਟ ਅਥਾਰਟੀਜ਼ ਦੇ ਕੰਮ ਦੀ ਤਾਰੀਫ ਕੀਤੀ ਹੈ। ਯੂਨਾਈਟਿਡ ਸਟੇਟਸ ਨੇ ਭਾਰਤ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੀ ਇੰਟਰਨੈਸ਼ਨਲ ਸੋਲਰ ਅਲਾਇੰਸ ਦੀ ਪਹਿਲ ਵਿੱਚ ਗਹਿਰੀ ਦਿਲਚਸਪੀ ਦਿਖਾਈ ਹੈ, ਜੋ 9 ਦਸੰਬਰ ਨੂੰ ਇੱਕ ਕਾਨੂੰਨੀ ਨਿਕਾਇ ਬਣ ਜਾਏਗੀ। ਰਿਨਿਊਏਬਲ ਐਨਰਜੀ ਸੈਕਟਰ ਵਿੱਚ ਭਾਰਤ ਅਤੇ ਅਮਰੀਕਾ ਦੀ ਸਹਿਯੋਗੀ ਪਰਿਯੋਜਨਾਵਾਂ ਹਨ, ਪਰ ਫਾਰਮਲ ਮੈਂਬਰਸ਼ਿਪ ਦੇ ਲਈ ਅਮਰੀਕਾ ਦੀ ਆਪਣੀ ਕੁਝ ਆਂਤਰਿਕ ਪ੍ਰਕਿਰਿਆਵਾਂ ਹਨ। ਕਰਾਚੀ ਵਿੱਚ ਅਮਰੀਕਾ ਦੇ ਖਿਲਾਫ ਚੱਲ ਰਹੇ ਪ੍ਰਦਰਸ਼ਨ ਦੇ ਚੱਲਦੇ ਪਾਕਿਸਤਾਨ ਸਰਕਾਰ ਦੇ ਅਨੁਰੋਧ ਉੱਤੇ ਅਮਰੀਕਾ ਦੇ ਇੱਕ ਉੱਚ ਅਧਿਕਾਰੀ ਨੇ ਇਸਲਾਮਾਬਾਦ ਦੀ ਯਾਤਰਾ ਸਥਗਿਤ ਕਰ ਦਿੱਤੀ ਹੈ। ਪਾਕਿਸਤਾਨੀ ਵਿਦੇਸ਼ ਮੰਤਰੀ ਖਵਾਜਾ ਅਸੀਫ ਨੇ ਕਿਹਾ ਕਿ ਤਾਲਿਬਾਨ ਅਮਰੀਕਾ ਅਤੇ ਅਫਗਾਨਿਸਤਾਨ ਦੀ ਸਮੱਸਿਆ ਸੀ, ਪਾਕਿਸਤਾਨ ਦੀ ਨਹੀਂ। ਹਾਰਵੀ ਤੂਫਾਨ ਦੇ ਕਾਰਨ ਸੋਮਵਾਰ ਨੂੰ ਤੇਲ ਦੀ ਕੀਮਤਾਂ ਗਿਰ ਗਈਆਂ, ਕਿਉਂਕਿ ਹਿਊਸਟਨ ਕਈ ਅਮਰੀਕੀ ਰਿਫਾਇਨਰੀਆਂ ਦਾ ਗੜ੍ਹ ਹੈ। ਵਿਸ਼ਲੇਸ਼ਕਾਂ ਨੇ ਕਿਹਾ ਕਿ ਮਜਬੂਰੀ ਵਿੱਚ ਰਿਫਾਇਨਰੀਆਂ ਨੂੰ ਬੰਦ ਕਰਨ ਦੇ ਕਾਰਨ ਗੈਸੋਲੀਨ ਦੀ ਕੀਮਤਾਂ ਵਿੱਚ ਤੇਜ਼ੀ ਨਾਲ ਬੜੋਤਰੀ ਆਈ ਅਤੇ ਤੇਲ ਦੀਆਂ ਕੀਮਤਾਂ ਵਿੱਚ ਗਿਰਾਵਟ ਆਈ, ਕਿਉਂਕਿ ਇਸ ਤੋਂ ਅਮਰੀਕੀ ਕੱਚੇ ਤੇਲ ਦੀ ਮੰਗ ਘੱਟ ਹੋ ਸਕਦੀ ਹੈ। ਸ਼ਿਕਾਗੋ ਦੇ ਅਮਰੀਕੀ ਸ਼ਹਿਰ ਵਿੱਚ ਸੈਂਕੜੋ ਪ੍ਰਦਰਸ਼ਨਕਾਰੀ ਸੜਕਾਂ ਉੱਤੇ ਉਤਰ ਆਏ। ਇਹ ਲੋਕ ਗੋਰੇ ਰੰਗ ਦੇ ਵਰਚਸਵ ਅਤੇ ਨਿਊ ਫਾਸਿਸ ਦੀ ਨਿੰਦਾ ਕਰ ਰਹੇ ਹਨ। ਇਸ ਰੈਲੀ ਨੂੰ ਸੋਲੀਡੇਟਰੀ ਅਗੇਂਸਟ ਵਾਈਟ ਸੁਪਰੀਮੇਸੀ ਦਾ ਨਾਮ ਦਿੱਤਾ ਗਿਆ ਹੈ। ਐਤਵਾਰ ਦੁਪਹਿਰ ਨੂੰ ਫੈਡਰਲ ਪਲਾਜ਼ਾ ਵਿੱਚ 40 ਤੋਂ ਵੱਧ ਲੋਕਲ ਕਮਿਊਨਿਟੀ ਅਤੇ ਲੇਬਰ ਆਰਗੇਨਾਈਜੇਸ਼ਨ ਦੇ ਸਦੱਸਿਆਂ ਨੂੰ ਇਕੱਠਾ ਕੀਤਾ ਗਿਆ। ਮੈਕਸੀਕਨ ਦੀ ਸਰਕਾਰ ਨੇ ਦੁਹਰਾਇਆ ਕਿ ਉਹ ਡੋਨਲਡ ਟਰੰਪ ਦੁਆਰਾ ਪ੍ਰਸਤਾਵਿਤ ਬਾਰਡਰ ਦੀ ਦੀਵਾਰ ਦੇ ਲਈ ਕੋਈ ਪੈਸਾ ਨਹੀਂ ਦੇਵੇਗੀ। ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਇਹ ਫੈਸਲਾ ਮੈਕਸੀਕਨ ਕੂਟਨੀਤੀ ਦਾ ਹਿੱਸਾ ਨਹੀਂ ਹੈ, ਪਰ ਰਾਸ਼ਟਰੀ ਸੰਪ੍ਰਭੁਤਾ ਅਤੇ ਗਰਿਮਾ ਦਾ ਸਿਧਾਂਤ ਹੈ। ਐਪਲ ਨੇ ਅਮਰੀਕਨ ਰੈੱਡ ਕ੍ਰਾਸ ਦੇ ਨਾਲ ਭਾਗੀਦਾਰੀ ਕਰ ਲਿੱਤੀ ਹੈ ਅਤੇ ਹਾਰਵੀ ਤੂਫਾਨ ਦੇ ਲਈ ਚੱਲ ਰਹੇ ਰਾਹਤ ਕੰਮਾਂ ਦੇ ਲਈ ਆਈਟਿਊਨ ਸਟੋਰ ਦੇ ਜ਼ਰੀਏ ਡੋਨੇਸ਼ਨ ਲੈਣਾ ਸ਼ੁਰੂ ਕਰ ਦਿੱਤਾ ਹੈ। ਯੂਜ਼ਰਸ $5 ਤੋਂ $200 ਤੱਕ ਦਾ ਦਾਨ ਕਰ ਸਕਦੇ ਹਨ ਅਤੇ ਐਪਲ ਇਹ ਪੈਸਾ ਰੈੱਡ ਕ੍ਰਾਸ ਨੂੰ ਟ੍ਰਾਂਸਫਰ ਕਰ ਦੇਵੇਗਾ। ਇਸ ਦੇ ਨਾਲ ਸਾਡਾ ਨਿਊਜ਼ ਬੁਲੇਟਿਨ ਹੁਣ ਸਮਾਪਤ ਹੁੰਦਾ ਹੈ, ਪਰ ਤੁਸੀਂ ਇੰਡੀਅਨ ਟਾਈਮਜ਼ ਦਿੱਲੀ 'ਤੇ ਲੌਕ ਡਾਊਨ ਰਹੋ, ਕਿਉਂਕਿ ਅੱਗੇ ਅਸੀਂ ਲੈ ਕੇ ਆ ਰਹੇ ਹਾਂ ਬਾਲੀਵੁੱਡ ਦੀਆਂ ਖਬਰਾਂ। ਇਹਦੇ ਇਲਾਵਾ ਹੁਣ ਇਸ ਪੋਰਟਲ ਦੇ ਅਕਾਊਂਟਿੰਗ ਫਰਮਸ ਤੋਂ ਲੈ ਕੇ ਵੈਡਿੰਗ ਪਲੈਨਰਸ ਤੱਕ ਸਾਰੇ ਅਮਰੀਕਨ ਬਿਜ਼ਨਸਿਸ ਅਤੇ ਰਿਸੋਰਸਿਸ ਨੂੰ ਲੱਭ ਸਕਦੇ ਹੋ। ਇੰਡੀਅਨ ਟਾਈਮਜ਼ ਦਿੱਲੀ ਵਿੱਚ ਅਸੀਂ ਸਾਰੇ ਚਾਹੁੰਦੇ ਹਾਂ ਕਿ ਤੁਹਾਡਾ ਅੱਜ ਦਾ ਦਿਨ ਸ਼ੁਭ ਅਤੇ ਖੁਸ਼ਗਵਾਰ ਗੁਜ਼ਰੇ।
National award-winning actress Kangana Ranaut, who has been appreciated for films like Fashion Queen and Tanuvet's Manu Returns, says she tries to be away from award shows. In a conversation at the NDTV Youth for Change Conclave in New Delhi, Kangana talked about award shows and said, "There's a lot of manipulation in our award shows. Like they will tell you in advance that you will get this award, but will ask to perform for them. I try to stay away from all this." The Rangoon actress, who was earlier slammed by writer Apoorva Asrani for taking the co-writer credit in Simran, says she didn't take part in the direction of the film and would have proudly said it openly if she had done it. Kangana was slammed by Asrani after the poster of Hansel Mehta Simran released showing Kangana's name as co-writer. Apoorva took to Facebook to raise objections to it and slammed the actress for taking undue credit. About the same, Kangana said, "I haven't done anything to do with the direction in Simran. I have acted in it and written it. If I had directed the film, I would have proudly said it, but I haven't done it." Directed by Hansel Mehta, Simran is slated for release on September 15. Actress Disha Patni says if she feels that going bald for a role will benefit the narrative of a project, she might go ahead with it. "To think of it, my decision will be based on how passionate I am about the script. If I strongly feel it will benefit the narrative, I will go ahead with it." When asked if she will ever shave her head if the character demands. Talking about why actresses are not so fond of experimenting with their hair looks, the MS Dhoni, The Untold Story actress said, "Most of the actresses have multiple commitments, from films to endorsements, that require us to maintain a particular look over a long period. However, Disha is ready to pack a punch with her rumoured love, Disha Patni, in her next Baghi 2. While the first film of the franchise, Baghi, was directed by Sabir Khan, choreographer-filmmaker Ahmed Khan has been roped in to helm the sequel, Baghi 2. Baghi 2 is scheduled for next year's April release.